व्लॉग में जिसका आपको बेसब्री से इंतजार था, आपके लिए वो व्लॉग मैं पेश करने जा रहा हूँ आज। आज हम दोबारा जा रहे हैं कुराली पटाखों की वीडियो बनाने, और आपकी डिमांड पर आज जा रहे हैं हम पटाखों की कुराली में पटाखों की वीडियो बनाने। हम जा रहे हैं, आपको सारे होलसेल रेट बताएंगे आज, बहुत ही अच्छे अच्छे फैंटी फैंसी आइटम सब कुछ आपको दिखाएंगे। आज हम कुराली में रस्ते में जा रहे हैं, चलो आपको रास्ता दिखाते हैं। देखिए हम जा रहे हैं, रास्ते में ही हैं हम, अब हम आपको सीधा पहुंच कर मिलते हैं कुराली। गाइस आज हम आए हैं कृष्णा फायरवर्क्स, आपकी बहुत डिमांड थी, चलिए अंदर चलते हैं। She got a body like a goddess, and she talks so sweet. It's like I can't believe. I'm पहुंच चुके हैं कृष्णा फायरवर्क्स कुराली में, चलो आज हम उनसे ऑनर से मिलते हैं। चलो हेलो सर, हेलो, दुकान के बारे दसो, कि लोकेशन के बारे। साड़ी दुकान का नाम है कृष्णा फायरवर्क्स, ते ये सिचुएटेड हैगी है बडाली रोड कुराली पे, ते साडे कोल होलसेल लाइसेंस है पंजाब हरियाणा हिमाचल, असी केटर करते सारा। ते साडे कोल जो फायर क्रैकर है सारे ग्रीन होणगे, ते इस तरह कुछ नहीं है कि असी वीडियो लई प्राइसिस घट दसदे, जो आम तौर पर बाकी लोग करते हैं कि 4 रुपए वाली चीज़ 3 रुपए दसती कि वीडियो तो सस्ता कहेंगे, जो रेट सही है असं उही दसूंगे। चलो आप पहला स्टार्ट करते हैं फुलझड़ी नाल, आई जी 9 cm फुलझड़ी, ये आपां नूं पएगी 4 रुपए, उससे बाद आ जाती है 10 cm, ये 6.5 रुपए, ये भी 6.5 रुपए, इस तो बाद इस तरह ये आ वरायटी तो बाद आ जाती है 15 cm साइज़ आ जाता, ये अपने को 11.5 तो लेके 13.5 रुपए तक होंगी है। उस तो बाद आती है 30 cm फुलझड़ी, जो अपने पा 11.5 तो 13 रुपए। इन्हां विच की फर्क होंदा है, हुण जिवें आ कंपनी सेम है दोनों महालक्ष्मी तो महालक्ष्मी, इस 10 पीस होंगे है, इस 5 पीस होंगे, दोनों का प्राइस सेम होंगे। आम तौर पर दुकानदार की करते हैं, ये छोटा साइज़ 11.5 रुपए, बड़ा साइज़ 13 रुपए दस देंगे, तो यह फर्क अपनी अपनी ईमानदारी का होंगे जी। उस तो बाद अपने को आ जाते हैं जी 60 cm साइज़, जो सब तो बड़ा साइज़ होंगे, इस टाइम नॉर्मल साइज सब तो बड़ा साइज यही होंगे, ये अपन पै जाएगा करीब महालक्ष्मी कंपनी का 32 रुपए। उस तो बाद आता शाइन स्टार, ये अपन पैंता 42 रुपीज। आम तौर पर लोग यही दस देंगे 30 रुपीज़, पर जब दुकान पर जाओगे तो प्राइसिस चेंज हो जाते हैं, अपना वो कम है नहीं। उस तो बाद कलरफुल चिड़ी की वरायटी है सारी, ये ब्लू शाइन, आजाद, एक्सएल, राजन, हरेक तरह का डिजाइन और कलर मिलेगा, क्रैकलिंग भी मिल जाएगी, स्मोक वाली भी मिल जाएगी, सारी मिलेगी। फुलझड़ी तो बाद आपने जी बुलटा की वरायटी थे, ये बुलट बम अपने को शुरू होंगे जी 8.5 रुपए तो, जिमें शालीमार का समॉल बुलेट आ जाता जी। उस तो बाद अपने को आता रुद्रा कंपनी की सारी रेंज, ये रुद्रा का मिनी बुलट है, एक कारगिल है, ये बिग 3-1-5 परमाणु और शालीमार, ये सारी रेंज शुरू होंगी। जिमें मिनी बुलट है ये शुरू होंगे 11.5 रुपए तो, ये आंदा आपां नूं 15 रुपए, ये आंदा आपां नूं 17 रुपए, उस तो बाद 21 रुपए। उस तो बाद देखो जी परमाणु बुलेट, ये बुलेट का साइज़ देखो, तो यदा प्राइस है सिर्फ 30 रुपीज। उस तो बाद अपने को आता शालीमार का डीलक्स, ये आपां नूं 45 रुपीज़ का पैंदा पूरा बॉक्स, तो अगर आप वैसे भी किसी तो भी नैचुरली पूछे तो 50 रुपीज़ या वो गैस नहीं कर सकते, वो आराम कहेंगे कि 150 रुपीज़ का होगा। तो इन्हों के अकॉर्डिंगली अपने को एक होंगे बुलेट का बाप, ये क्लीनलीनैस और चलन की गरंटी साड़ी है, ये एक कंपनी का है, प्रॉपर ब्रांडेड चीज़ होएगी सारी, और ग्रीन मार्क होएगा सब ते, आ ग्रीन मार्क हैगा इतने, ग्रीन फायर क्रैकर का मार्क होएगा हरेक पटाके से। इतने अपनी बुलटा की वरायटी खत्म होंगी है। उस तो बाद आ जाते हैं जी शक्तिशाली बुलेट, शालीमार, बिग बुलेट, सनराइज, ये सनशाइन कंपनी का आ गया जी। बुलटा की वरायटी भी अपने को अगर आप गिणीए तो 1, 2, 3, 4, 14 तरह के बुलट है अपने को इस टाइम हाजिर, तो जिमें जिमें कस्टमर आते रहते हैं डिमांड बढ़ती है, तो अभी होर वरायटी भी लिया सकते हैं, इस कोई दो राय नहीं है। इन्होंने प्राइज जिमें शाल ये बुलेट का वाप है, आपको पैंता 28 रुपीज़ का, ये मेरी गरंटी, इस तो सस्ता कितने नहीं मिलेगा, 35 या 40 रुपीज़ का बेच रहे,
28 रुपीज़ 'ਚ ਵੀ ਮੈਂ ਕਮਾਈ ਕਰ ਰਿਹਾ, ਕੋਈ ਝੂਠ ਵਾਲੀ ਗੱਲ ਨਹੀਂ ਹੈ, 3-4 ਰੁਪਏ ਕਮਾਈ ਮੈਂ ਵੀ ਕਰ ਹੀ ਰਿਹਾ। ਉਸ ਤੋਂ ਬਾਅਦ ਇਹ ਆ ਜਾਂਦੇ ਆ ਇਹਨਾਂ ਦੇ ਰੇਟ, ਮੈਂ ਤੁਹਾਨੂੰ ਦੱਸ ਚੁੱਕਿਆ, ਇਹ ਬਿਗ ਬੁਲਟ ਪੈਂਦਾ 17 ਦਾ, ਇਹ 21 ਦਾ, ਪਰਮਾਣੂ 30, ਇਹ 50 ਦਾ ਪੈਂਦਾ। ਇਹ ਸਨਸ਼ਾਈਨ ਦਾ ਆਪਾਂ ਨੂੰ ਪੈਂਦਾ ਕਰੀਬ 21 ਰੁਪੀਸ ਦਾ, ਇਹ 16 ਰੁਪੀਸ ਦਾ ਬੁਲਟ ਪੈਂਦਾ ਜੀ। ਇਹ ਬਿਗ ਬੁਲਟ ਪੈਂਦਾ ਆਪਾਂ ਨੂੰ 22 ਦਾ, ਇਹ ਪੈਂਦਾ 16 ਰੁਪੀਸ ਦਾ। ਪੈਂਦੇ ਜੀ ਫੈਂਸੀ ਆਈਟਮਸ 'ਤੇ, ਜਿਵੇਂ ਹੋ ਗਈ ਚਿਟਕੁਟ ਹੋ ਗਈ, ਇਹ ਬਟਰਫਲਾਈ ਹੈ, ਇਹ ਕੁਨਫੂ 28 ਕਰੈਕਲਿੰਗ ਕਹਿੰਦੇ ਹਨ, ਇਹ ਸਕਾਈਸਕੇਪਰ ਹੈਲੀਕਾਪਟਰ, ਮਿੰਨੀ ਪੋਪਰ, ਇਹ ਮਰਕਰੀ ਕੰਪਨੀ ਦੇ ਹੈ, ਲੋਲੀਪੋਪ ਸ਼ਾਵਰ ਹੈ, ਇਹ ਫਾਊਂਟੇਨ ਟਾਈਪ ਚੱਲਦਾ, ਇਹਦਾ ਰਨ ਟਾਈਮ ਤਕਰੀਬਨ 3 ਮਿੰਟ ਹੁੰਦਾ। ਅਤੇ ਉਸ ਤੋਂ ਬਾਅਦ ਆਉਂਦਾ ਮਰਕਰੀ ਦਾ ਕਰੈਕਲਿੰਗ ਟ੍ਰੀ, ਇਹਦੀ ਹਾਈਟ 35 ਫੀਟ ਤੱਕ ਜਾਂਦੀ ਹੈ ਅਤੇ ਕਰੈਕਲ ਕਰਦਾ ਚੱਲਦਾ। ਹੁਣ ਆਪਾਂ ਦੇ ਇਹਨਾਂ ਦੀ ਪ੍ਰਾਈਸਿਸ ਵੱਲ, ਜਿਹੜਾ ਚਿਟਕੁਟ ਹੈ ਉਹ ਡਰੈਗਨ ਫਾਈਟ ਜਾਂ ਕਿਟਕੈਟ ਨਾਮ ਤੋਂ ਆਉਂਦਾ, ਇਹਦੀ ਸਟਾਰਟਿੰਗ ਹੁੰਦੀ ਹੈ 16 ਰੁਪੀਜ਼ ਤੋਂ। ਉਸ ਤੋਂ ਬਾਅਦ ਆਉਂਦਾ ਏ ਐਕਸ ਐਨ ਬਿਗ, ਇਹਦਾ ਪ੍ਰਾਈਸ ਹੁੰਦਾ 26 ਰੁਪੀਜ਼। ਉਸ ਤੋਂ ਬਾਅਦ ਏ ਐਕਸ ਐਨ ਬਿਗ ਵਧੀਆ ਕੰਪਨੀ 'ਚ ਆਉਂਦਾ, ਇਹ ਆਪਾਂ ਨੂੰ ਪੈਂਦਾ 30 ਰੁਪੀਸ 'ਚ। ਇਹ ਮਰਕਰੀ ਦਾ ਆ ਜਾਂਦਾ ਚਿਟਕੁਟ, ਇਹ 42 ਰੁਪੀਸ ਦਾ ਪੈਂਦਾ ਆਪਾਂ ਨੂੰ। ਏ ਐਕਸ ਐਨ ਤੋਂ ਬਾਅਦ ਇਹ ਚਿਟਕੁਟ ਤੋਂ ਬਾਅਦ ਆਪਾਂ ਨੇ ਬਟਰਫਲਾਈਜ਼ 'ਤੇ, ਇਹ ਪਾਂਡਿਸ ਦੀ ਬਟਰਫਲਾਈ ਹੈ, ਇਹ ਆਪਾਂ ਨੂੰ ਪੈਂਦੀ ਹੈ ਕਰੀਬ 60 ਰੁਪੀਸ ਦੀ। ਇਹ ਮਰਕਰੀ ਵੀ ਆਉਂਦੀ ਹੈ, ਇਹ ਆਪਾਂ ਨੂੰ ਪੈਂਦੀ ਹੈ 82 ਰੁਪੀਸ। ਉਸ ਤੋਂ ਬਾਅਦ ਸਨਸ਼ਾਈਨ 95 ਰੁਪੀਸ। ਜਿਹੜਾ ਇਹ ਕਰੈਕਲਿੰਗ ਚੋਰਸ ਹੈ ਇਹਦੇ ਵਿੱਚ 30 ਪੀਸਿਸ ਹੁੰਦੇ ਆ, ਇਹਦਾ ਇੱਕ ਪੀਸ ਆਪਾਂ ਨੂੰ ਪੈਂਦਾ 3 ਰੁਪੀਸ 50 ਪੈਸੇ ਦਾ, ਅਤੇ ਅਗਰ ਆਪਾਂ ਸੇਲ ਲਈ ਵੀ ਲੈਣੇ ਆ ਤਾਂ 10 ਰੁਪੀਸ ਦਾ ਵਿਕਦਾ ਆਰਾਮ ਨਾਲ, ਅਤੇ 300 ਰੁਪਏ ਦਾ ਡੱਬਾ ਹੋ ਜਾਂਦਾ। ਉਸ ਤੋਂ ਬਾਅਦ ਆਉਂਦਾ ਜੀ ਹੈਲੀਕਾਪਟਰ, ਜੋ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਚੱਲ ਰਿਹਾ ਹੈਲੀਕਾਪਟਰ ਜਾਂ ਡਰੋਨ ਕਹਿ ਲਓ, ਇਹਦਾ ਪ੍ਰਾਈਸ ਹੁੰਦਾ ਕਰੀਬ 80-85 ਰੁਪੀਸ, ਇਹਦੀ ਹਾਈਟ ਕਰੀਬ 10 ਫੀਟ ਹੁੰਦੀ ਹੈ। ਉਸ ਤੋਂ ਬਾਅਦ ਆ ਜਾਂਦੇ ਮਿੰਨੀ ਪੋਪਰ, ਦੇ ਡਿਫਰੈਂਟ ਕਲਰਸ 'ਚ ਹੁੰਦੇ ਆ, ਇਹ ਆ ਗਿਆ ਗੋਲਡ, ਰੈੱਡ, ਵਾਈਟ, ਅਗੇਨ ਗੋਲਡ ਐਂਡ ਰੈੱਡ, ਇਹਦੇ ਵਿੱਚ ਬਲੈਕ ਕਲਰ, ਪਰਪਲ ਕਲਰ, ਹਰੇਕ ਤਰ੍ਹਾਂ ਦਾ ਆਉਂਦਾ, ਮਿੰਨੀ ਪੋਪਰ ਫਾਊਂਟੇਨ ਕਹਿੰਦੇ ਇਹਨੂੰ। ਉਸ ਤੋਂ ਬਾਅਦ ਲੋਲੀਪੋਪ ਆ ਜਾਂਦਾ ਜੀ ਸੁਨਿੰਦੀਆ ਕੰਪਨੀ ਦਾ, ਜੋ ਕਿ ਮੈਂ ਪਹਿਲਾਂ ਦੱਸ ਚੁੱਕਿਆ। ਉਸ ਤੋਂ ਬਾਅਦ ਕਰੈਕਲਿੰਗ ਟ੍ਰੀ ਆ ਜਾਂਦਾ, ਇਹਦਾ ਪ੍ਰਾਈਸ ਕਰੀਬ ਹੁੰਦਾ ਆਪਣੇ ਕੋਲ 190 ਰੁਪੀਸ, ਇਹਦਾ ਆਉਂਦਾ ਜੀ 190 ਰੁਪੀਸ, ਇਹ ਆਪਾਂ ਨੂੰ ਪੈਂਦਾ 135 ਰੁਪੀਸ ਦੇ 5। ਜਿਹੜਾ 190 'ਚ ਉਹਦੇ ਕਿੰਨੇ ਪੀਸ ਨੇ ਉਹਦੇ? ਇਹਦੇ ਵਿੱਚ 2 ਪੀਸ ਹੈ ਜੀ, ਇਹਦਾ 1 ਪੀਸ ਸਿੰਗਲ ਪੀਸ ਹੈ, ਪੈਕਿੰਗ ਹੈ, ਸਿੰਗਲ ਪੀਸ ਹੈ ਜੀ। ਜਿਹੜਾ ਕਰੈਕਲਿੰਗ ਟ੍ਰੀ ਹੈ ਉਹਦੇ ਵਿੱਚ ਇੱਕ ਪੀਸ ਵਿੱਚ 5 ਫਾਊਂਟੇਨ 'ਚ ਅਲੱਗ ਅਲੱਗ, 5 'ਚੋਂ ਅਲੱਗ ਅਲੱਗ ਕਰੈਕਲਿੰਗ ਹੁੰਦਾ, ਇੱਕ ਵਾਰ 'ਚ ਚੱਲਦੇ, ਇੱਕ ਤਰ੍ਹਾਂ ਦਾ ਕਰੈਕਲਿੰਗ ਟ੍ਰੀ ਬਣ ਜਾਂਦਾ। ਗੰਗਾ ਜਮਨਾ ਦੀ ਵਰਾਇਟੀ 'ਤੇ, ਜੋ ਪਿਛਲੀ ਵਾਰ ਵੀ ਮੈਂ ਸਟੀਰੋ ਟਾਈਪ ਤੋੜਿਆ ਸੀ ਲੋਕਾਂ ਦਾ ਕਿ ਗੰਗਾ ਜਮਨਾ ਓਰੀਜਨਲ ਔਰ ਡੁਪਲੀਕੇਟ 'ਚ ਕਿਆ ਫਰਕ ਹੈ, ਉਹ ਤੁਸੀਂ, ਤੁਹਾਨੂੰ ਮੈਂ ਕਲਿੱਪ ਦੇ ਦੂੰਗਾ ਬਈਆ ਨੂੰ, ਅਤੇ ਇਹ ਦਿਖਾ ਦੂੰਗੇ ਤੁਹਾਨੂੰ ਕਿ ਕਿਆ ਡਿਫਰੈਂਸ ਹੈ। ਇਸ ਵਾਰ ਅਸੀਂ ਕੋਈ ਓਰੀਜਨਲ ਡੁਪਲੀਕੇਟ ਵਾਲਾ ਮੈਟਰ ਨਹੀਂ ਰੱਖਿਆ, ਸਿਰਫ ਓਰੀਜਨਲ ਰੱਖੀ ਹੈ ਜੋ ਕਿ ਰਤਨਾ ਕੰਪਨੀ ਦੀ। ਗੰਗਾ ਜਮਨਾ ਹੋਰ ਵਰਾਇਟੀਜ਼ ਜਾਂ ਹੋਰ ਕੰਪਨੀਜ਼ 'ਚ ਵੀ ਆਉਂਦੀਆਂ, ਜਿਵੇਂ ਆਯੂਸ਼ ਦੀ ਹੋ ਗਈ, ਇਹ ਰੋਬਟ ਕੰਪਨੀ ਦੀ ਹੈ, ਮਰਕਰੀ ਹੈ, ਇਹ ਰਤਨਾ, ਇਹ ਵੈਡੀਵਲ, ਸਭ ਦੇ ਪ੍ਰਾਈਸਿਸ ਅਲੱਗ ਅਲੱਗ ਹੈ। ਇੱਦਾਂ ਨਹੀਂ ਕਿ ਇਹਦੀ ਵਰਾਇਟੀ ਜਾਂ ਕੁਆਲਿਟੀ ਚੱਲਣ ਵਾਲੀ ਨਹੀਂ ਹੈ, ਚੱਲਦੀਆਂ ਸਾਰੀਆਂ ਹੁੰਦੀਆਂ, ਬਟ ਜੋ ਇੱਕ ਬ੍ਰੈਂਡ ਨੇਮ ਬਣਿਆ ਹੋਇਆ ਇਸ ਚੀਜ਼ ਦਾ, ਉਹ ਰਤਨਾ ਦਾ ਹੁੰਦਾ ਹਮੇਸ਼ਾ। ਰਤਨਾ ਦੀ ਜੋ ਗੰਗਾ ਜਮਨਾ ਹਮੇਸ਼ਾ ਓਰੀਜਨਲ ਮੰਨੀ ਜਾਂਦੀ ਹੈ ਵਿਦ QR ਕੋਡ। ਇਹ QR ਕੋਡ ਰੀਪ੍ਰਜੈਂਟ ਕਰਦਾ ਓਰੀਜਨੈਲਿਟੀ ਚੀਜ਼ ਦੀ। ਉਸ ਤੋਂ ਬਾਅਦ ਆਪਾਂ ਆਉਂਦੇ ਪ੍ਰਾਈਸਿਸ 'ਤੇ, ਆਯੂਸ਼ ਦੀ ਗੰਗਾ ਜਮਨਾ ਹੈ ਜੋ, ਉਹ ਆਪਾਂ ਨੂੰ ਪਏਗੀ 28 ਰੁਪੀਸ ਦੀ। ਉਸ ਤੋਂ ਬਾਅਦ ਆ ਜਾਂਦੇ ਆਪਾਂ ਰੋਬਟ ਦੀ, ਆਪਾਂ ਨੂੰ ਪੈਂਦੀ ਹੈ 30 ਰੁਪੀਸ, ਇਹ ਆਪਾਂ ਨੂੰ ਪੈਂਦੀ ਹੈ 42 ਰੁਪੀਸ, ਅਤੇ ਜਿਹੜੀ ਗੰਗਾ ਜਮਨਾ ਰਤਨਾ ਓਰੀਜਨਲ, ਇਹ ਆਪਾਂ ਨੂੰ ਪੈਂਦੀ ਹੈ ਕਰੀਬ 55 ਰੁਪੀਸ, ਐਂਡ ਆਫਟਰ ਦੈਟ ਵੀ ਕਮ ਟੂ ਦੀ ਵੈਡੀਵਲ, ਇਹ ਆਪਾਂ ਨੂੰ ਪਏਗੀ ਕਰੀਬ 58 ਰੁਪੀਸ ਦੀ। ਇਹਦੇ ਵਿੱਚ ਕੋਈ ਠੱਗੀ ਡੋਰੀ ਨਹੀਂ ਹੈ, ਜਾਂ ਆਪਾਂ ਕਹੀਏ ਕਿ ਪ੍ਰਾਈਸਿਸ ਜ਼ਿਆਦਾ ਲਾਤੇ, ਬਾਕੀ ਦੁਕਾਨਦਾਰ ਇਹਦਾ ਰੇਟ 30-35 ਰੁਪੀਸ ਬੋਲਦੇ ਆ, ਤੁਸੀਂ ਜਾਓਗੇ ਉਹਨਾਂ ਨੇ ਤੁਹਾਨੂੰ ਦੇਣੀ ਨਹੀਂ, ਉਹ ਤੁਹਾਨੂੰ ਬਿਲਕੁਲ ਕਾਪੀ ਦੇਣਗੇ ਉਹ ਜੀ। ਇਹਦੀ ਮੈਂ ਕਾਪੀ ਵੀ ਮੰਗਾ ਦਿੰਦਾ, ਪਾਉਂਦੇ ਓਰੀਜਨਲ ਔਰ ਡੁਪਲੀਕੇਟ ਦੇ ਫਰਕ 'ਤੇ, ਹੁਣ ਤੁਸੀਂ ਦੇਖ ਸਕਦੇ ਹੋ ਦੋਨੋਂ ਡੱਬੇ ਸੇਮ ਹੈ ਜੀ, ਸੇਮ ਸਭ ਕੁਝ ਆ, ਬਸ ਇੱਕ QR ਕੋਡ ਦਾ ਫਰਕ ਹੈ, ਅਤੇ ਡੱਬੇ ਦੀ ਵਿਡਥ ਦਾ ਫਰਕ ਹੈ, ਮੋਟਾਈ ਦਾ ਫਰਕ ਹੈ ਦੋਨਾਂ ਦੀ। ਅਤੇ ਜੋ ਵੀ ਦੁਕਾਨਦਾਰ ਕਹਿੰਦੇ ਕਿ ਅਸੀਂ ਓਰੀਜਨਲ ਗੰਗਾ ਜਮਨਾ ਦਾ ਡੱਬਾ ਆਪਾਂ ਨੂੰ 35 ਰੁਪੀਸ 'ਚ ਦੇ ਦੇਣਗੇ, ਤਾਂ ਆਹ ਦੇਣਗੇ, ਇਹ ਵੀ 35 ਰੁਪੀਸ ਦਾ ਨਹੀਂ ਹੈਗਾ, ਇਹ 22 ਰੁਪੀਸ ਦਾ ਆਉਂਦਾ, ਅਤੇ ਅਸੀਂ ਦੇਣ ਨੂੰ ਤਿਆਰ ਹਾਂ 22 ਰੁਪੀਸ 'ਚ, ਜਾਂ ਇਹ ਟਰੱਕ ਭਰਾ ਲਓ ਸਾਡੇ ਕੋਲ, ਕੋਈ ਦਿੱਕਤ ਨਹੀਂ ਹੈ। ਬਟ
ਅਸੀਂ ਉਹ ਗੰਦਾ ਕੰਮ ਨਹੀਂ ਕਰਦੇ ਕਿ ਦੁਕਾਨਦਾਰੀ ਖਰਾਬ ਹੋਵੇ ਕਿਸੇ ਨਾਲ। ਆਹ ਫਰਕ ਤੁਸੀਂ ਦੇਖ ਸਕਦੇ ਹੋ ਦੋਨੇ ਓਰੀਜਨਲ ਔਰ ਡੁਪਲੀਕੇਟ ਦਾ। ਗੰਗਾ ਜਮਨਾ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ ਸੈੱਲ ਬੰਬ 'ਤੇ, ਜਿਹਨੂੰ ਢੋਲਕ ਬੰਬ ਵੀ ਕਹਿ ਦਿੰਦੇ ਆ। 444, 333, 999 ਇਹਨਾਂ ਦੀ ਵਰਾਇਟੀ ਵੀ ਸਾਡੇ ਕੋਲ ਬਹੁਤ ਮਿਲ ਜਾਏਗੀ। 444 ਦਾ ਜੋ ਪ੍ਰਾਈਜ਼ ਆਏਗਾ 35 rupees, 333 ਦਾ ਆਏਗਾ 45 rupees, ਇਸ ਤੋਂ ਬਾਅਦ ਆ ਜਾਂਦਾ ਇਹ 999, ਇਹ ਆਉਂਦਾ ਆਪਣੇ ਕੋਲ 55 rupees। ਇਹ ਤਿੰਨਾਂ ਦੀ ਅਲੱਗ ਅਲੱਗ ਸਾਊਂਡ ਹੈ, ਅਲੱਗ ਅਲੱਗ ਵਰਾਇਟੀ ਹੈ। ਕਈ ਲੋਕ ਇਹਨਾਂ ਨੂੰ ਅੱਛਾ ਨਹੀਂ ਮੰਨਦੇ ਕਿ ਚੱਲਦੇ ਨਹੀਂ ਹੈ, ਇੱਦਾਂ ਸਾਡੀ ਗਰੰਟੀ ਹੈ ਇਸ ਚੀਜ਼ ਦੀ ਕਿ ਸਾਡਾ ਕੋਈ ਵੀ ਜੋ ਪਟਾਕਾ ਉਹ ਚੱਲੇਗਾ ਔਰ ਤੁਹਾਡਾ ਅੱਛਾ ਵਿਕੇਗਾ। ਹੁਣ ਇਹਨੂੰ ਵੀ ਅਸੀਂ ਟੈਸਟ ਕਰਾ ਕੇ ਦੱਸ ਸਕਦੇ ਹਾਂ, ਜਿਵੇਂ ਮੈਂ ਬਈਆ ਨੂੰ ਇੱਕ ਸੈਂਪਲ ਦੇ ਦੂੰਗਾ, ਉਹ ਚਲਾ ਕੇ ਦਿਖਾ ਦੇਣਗੇ ਤੁਹਾਨੂੰ ਕਿ ਕਿਸ ਤਰ੍ਹਾਂ ਚੱਲਦਾ। ਉਸ ਤੋਂ ਬਾਅਦ ਆਪਾਂ ਆਉਂਦੇ ਜੀ ਬਾਹੂਬਲੀ ਦੀ ਵਰਾਇਟੀ, ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਸੁਪਰ ਹਿੱਟ ਬੰਬ ਹੈ। ਇਹ 4 5 ਵਿੱਚ ਆਉਂਦਾ ਜੀ, ਸਮਾਲ, ਬਿਗ, ਸਪੈਸ਼ਲ ਅਤੇ ਮੈਗਾ। ਇਹਦੇ ਵਿੱਚ ਜੋ ਬਲਾਸਟ ਕੁਆਲਿਟੀ ਹੈ ਨੰਬਰ 1 ਇਸ ਟਾਈਮ ਬਾਹੂਬਲੀ ਦੀ, ਇਹ ਹਰੇਕ ਦੁਕਾਨ 'ਤੇ ਪਿਆ, ਅਤੇ ਮੈਂ ਗਰੰਟੀ ਦਿੰਦਾ ਵੀ ਸਾਡੇ ਪ੍ਰਾਈਸਿਸ ਕੋਈ ਨਹੀਂ ਮੈਚ ਕਰ ਸਕਦਾ ਇਸ ਚੀਜ਼ 'ਚ। ਜੋ ਬਾਹੂਬਲੀ ਸਮਾਲ ਸਾਈਜ਼ ਹੈ ਇਹ ਆਪਾਂ ਨੂੰ ਮਿਲੇਗਾ 62 rupees ਦਾ। ਬਾਹੂਬਲੀ ਜੋ ਬਿੱਗ ਮਿਲੇਗਾ ਇਹ ਆਪਾਂ ਨੂੰ ਮਿਲੇਗਾ 75 rupees, ਸਪੈਸ਼ਲ ਮਿਲੇਗਾ 90 rupees, ਅਤੇ ਇਹ ਆਪਾਂ ਨੂੰ ਮਿਲੇਗਾ 115 rupees। ਇਹ ਗਰੰਟੀਡ ਪ੍ਰਾਈਸਿਸ ਹੈ, ਕਿਤੇ ਨਹੀਂ ਮਿਲਣਗੇ ਤੁਹਾਨੂੰ। ਗੰਗਾ ਜਮਨਾ ਹੋ ਗਿਆ, ਸੈੱਲ ਬੰਬ ਹੋ ਗਿਆ, ਜਾਂ ਬਾਹੂਬਲੀ ਹੋ ਗਿਆ, ਕਿਤੇ ਵੀ ਇਸ ਪ੍ਰਾਈਸਿਸ 'ਚ ਨਹੀਂ ਮਿਲਣਗੇ ਤੁਹਾਨੂੰ। ਬਾਕੀ ਵਰਾਇਟੀ ਹੋਰ ਵੀ ਹੈ, ਤੁਹਾਨੂੰ ਚੱਕਰੀ ਅਨਾਰ ਦੀ ਵਰਾਇਟੀ ਦਿਖਾਉਂਦੇ ਹਾਂ। ਇਤਨੇ ਸਸਤੇ ਪ੍ਰਾਈਜ਼ ਯਹੀਂ ਪੇ ਮਿਲੇਂਗੇ, ਆਪ ਜਲਦੀ ਸੇ ਜਲਦੀ ਆਏ ਔਰ ਦੀਵਾਲੀ ਕੀ ਸ਼ੋਪਿੰਗ ਯਹੀਂ ਸੇ ਕਰੇਂ। ਮੈਂ ਚੱਕਰੀ ਦੀ ਵਰਾਇਟੀ ਦੇ, ਜਿਹਨੂੰ ਚੱਕਰੀ ਕਹਿੰਦੇ ਆ, ਗਰਾਊਂਡ ਚੱਕਰ, ਜ਼ਮੀਨ ਚੱਕਰ, ਕੁਛ ਵੀ ਕਹਿ ਲਓ, ਅਤੇ ਇਹਦੇ ਵਿੱਚ ਆਪਣੀ ਵਰਾਇਟੀ ਸ਼ੁਰੂ ਹੁੰਦੀ ਹੈ ਜੀ ਬਿੱਗ ਨਾਮ ਦੀ ਚੱਕਰੀ ਤੋਂ। ਇਹ ਬਿੱਗ ਚੱਕਰੀ ਹੈਗੀ 10 pieces ਵਿੱਚ, ਇਹ ਵੀ 10 pieces 'ਚ ਹੈ। ਇਸ ਤੋਂ ਬਾਅਦ ਆਉਂਦੀ 25 pieces 'ਚ, ਇਹ 'ਚ 25 pieces ਹੁੰਦੇ ਇੱਕ ਡੱਬੇ 'ਚ। ਹੁਣ ਆਉਂਦੇ ਇਹਨਾਂ ਦੇ ਪ੍ਰਾਈਸਿਸ, ਜੋ 10 pieces ਵਾਲੀ ਹੁੰਦੀ ਹੈ ਗੋਵਿੰਦਾ ਕੰਪਨੀ ਦੀ ਚੱਕਰੀ ਹੈ ਜੀ ਇਹ 10 pieces, ਇਹਦਾ ਪ੍ਰਾਈਸ ਹੋਏਗਾ ਕਰੀਬ 25 rupees। ਇਹ ਮਰਕਰੀ ਕੰਪਨੀ ਦੀ 28 rupees। ਇਸ ਤੋਂ ਬਾਅਦ ਆਉਂਦੀ ਹੈ RRT ਦੀ 25 pieces ਵਾਲੀ, ਇਹਦਾ ਪ੍ਰਾਈਸ ਆ ਜਾਂਦਾ ਕਰੀਬ 55 rupees, ਅਤੇ ਇਹਦਾ 85 rupees। ਅਤੇ ਸਾਰੀ ਬਿੱਗ ਛੋਟੇ ਸਾਈਜ਼ 'ਚ ਹੁੰਦੀ ਹੈ, ਇਹਨੂੰ ਬਿੱਗ ਚੱਕਰੀ ਕਹਿੰਦੇ ਆ, ਤੁਸੀਂ ਸਾਈਜ਼ ਮੇਜਰ ਕਰ ਸਕਦੇ ਆ। ਅਤੇ ਵਿਦ ਕੁਆਲਿਟੀ ਵਾਈਜ਼ ਸਾਰੀ ਬੈਸਟ ਹੈ, ਅਤੇ ਚੱਲਣ ਦੀ ਗਰੰਟੀ ਹੁੰਦੀ ਹੈ, ਜੋ ਮੈਂ ਪਹਿਲਾਂ ਵੀ ਕਹਿ ਚੁੱਕਿਆ। ਉਸ ਤੋਂ ਬਾਅਦ ਆਉਂਦਾ ਜੀ ਸਪੈਸ਼ਲ ਸਾਈਜ਼ ਚੱਕਰੀ ਦਾ, ਅਤੇ ਸਾਰੀ ਸਪੈਸ਼ਲ ਸਾਈਜ਼ ਚੱਕਰੀ ਹੈ, ਸਭ 'ਤੇ ਲਿਖਿਆ ਵੀ ਹੋਇਆ ਸਪੈਸ਼ਲ, ਇੱਥੇ ਵੀ ਸਪੈਸ਼ਲ ਮੈਨਸ਼ਨ ਹੈ। ਇਹ ਸਪੈਸ਼ਲ ਇੱਦਾਂ ਨਹੀਂ ਕਿ ਆਪਾਂ ਕਹਿ ਦਈਏ ਕਿ ਕੰਪਨੀ ਨੇ ਨਾਮ ਦਿੱਤਾ ਸਪੈਸ਼ਲ, ਇੱਕ ਸਾਈਜ਼ ਦਾ ਨਾਮ ਹੈ ਕਿ ਬਿੱਗ ਤੋਂ ਬਾਅਦ ਸਪੈਸ਼ਲ, ਫਿਰ ਡੀਲਕਸ, ਸੁਪਰ ਡੀਲਕਸ, ਅਲੱਗ ਅਲੱਗ ਸਾਈਜ਼ ਹੁੰਦੇ ਆ, ਤਾਂ ਸਾਈਜ਼ ਨੂੰ ਨਾਮ ਦਿੱਤਾ ਹੋਇਆ ਸਪੈਸ਼ਲ। ਤਾਂ ਹੁਣ ਇਹਦੇ ਵਿੱਚ ਆਪਣੇ ਮੈਂ ਚੱਕਰੀ ਸ਼ੁਰੂ ਹੁੰਦੀ ਹੈ 42 rupees। ਇਹ ਜੋਤੀ ਕੰਪਨੀ ਦੀ ਹੈ, ਇਹ ਵੀ ਜੋਤੀ ਦੀ ਹੈ, ਇਹ ਅਲੱਗ ਅਲੱਗ ਵਰਾਇਟੀਜ਼ 'ਚ ਹੈ, ਅਲੱਗ ਅਲੱਗ ਕਲਰਸ 'ਚ ਹੈ, ਜਿਵੇਂ ਗ੍ਰੀਨ ਹੈ, ਵਾਈਟ ਹੈ, ਇਹ ਰੈੱਡ ਔਰ ਗ੍ਰੀਨ ਹੈ। ਇਹਦਾ ਸਾਈਜ਼ ਹੈਗਾ, ਇਹਦਾ ਰੇਟ ਹੈਗਾ 42, ਇਹਦਾ 45, ਅਤੇ ਇਹਦਾ 60 rupees ਹੈ। ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਗਜਾ ਕੰਪਨੀ ਦੀ ਸਪੈਸ਼ਲ ਚੱਕਰੀ 'ਤੇ, ਇਹਦਾ ਪ੍ਰਾਈਸ ਹੈਗਾ, ਤੁਸੀਂ ਇਹਦੀ ਕਲੀਨਨੈਸ ਦੇਖ ਸਕਦੇ ਹੋ, ਮਟੀਰੀਅਲ ਦੀ ਕਲੀਨਨੈਸ ਤੋਂ ਪਤਾ ਲੱਗਦਾ ਕਿ ਚੱਲੇਗਾ ਨਹੀਂ ਚੱਲੇਗਾ। ਸਾਡੀ ਹਰੇਕ ਵਰਾਇਟੀ 'ਚ ਕਲੀਨਨੈਸ ਮਿਲੇਗੀ ਤੁਹਾਨੂੰ, ਜਿਵੇਂ 42 rupees ਵਾਲੀ ਹੈ ਉਹਦੀ ਐਨ ਚੱਕਰੀ ਕਲੀਨ ਮਿਲੇਗੀ, ਇੱਦਾਂ ਨਹੀਂ ਕਿ ਖਰਾਬ ਪੀਸ ਹੋਏਗਾ। ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ ਮਰਕਰੀ ਕੰਪਨੀ ਦੀ, ਉਸ ਤੋਂ ਬਾਅਦ ਇਹ ਸਨਸ਼ਾਈਨ, ਇਹ ਵੈਡੀਵਲ, ਹਰੇਕ ਕੰਪਨੀ ਦਾ ਆਪਣੇ ਕੋਲ ਮਾਲ ਮਿਲੇਗਾ। ਹੁਣ ਜਿਵੇਂ ਆਪਾਂ ਕਹਿੰਦੇ ਜੀ ਮਰਕਰੀ ਕੰਪਨੀ ਮਹਿੰਗੀ ਹੋ ਗਈ, ਇਹ 'ਚ ਕੋਈ ਮਹਿੰਗਾਈ ਨਹੀਂ ਹੈ, ਇਹ ਵੀ 65 rupees ਦੀ ਹੈ। ਵੈਡੀਵਲ ਦੀ 60 ਮਿਲ ਜਾਏਗੀ ਤੁਹਾਨੂੰ, 61, 62, ਤੁਹਾਨੂੰ ਬਾਕੀ ਲੋਕ ਲਿਸਟ 'ਤੇ ਵੀ ਦੇਣਗੇ, ਅਸੀਂ ਲਿਸਟ ਪ੍ਰਾਈਸ 'ਤੇ ਮਾਲ ਵੇਚਦੇ ਹਾਂ। ਆਮ ਤੌਰ 'ਤੇ ਕਿਆ ਹੁੰਦਾ, ਲੋਕ ਇਹ MRP ਦੱਸ ਦਿੰਦੇ ਆ ਕਿ ਜਿਵੇਂ ਸਪੈਸ਼ਲ ਚੱਕਰੀ ਦਾ 504 MRP ਹੈ, ਇਹਦਾ ਤੁਹਾਨੂੰ ਕਹਿ ਦੇਣਗੇ 80% ਜਾਂ 50% ਔਫ ਵੀ ਕਹਿ ਦੇਣਗੇ, ਤਾਂ 250 rupees ਬਣਦਾ। ਤਾਂ ਸਾਡਾ ਉਹ ਕੰਮ ਨਹੀਂ ਹੈ, ਅਸੀਂ ਤੁਹਾਨੂੰ ਹੋਲਸੇਲ ਪ੍ਰਾਈਸਿਸ ਦਿੰਦੇ ਹਾਂ। ਇੱਕ ਗੱਲ ਮੈਂ ਕਲੀਅਰ ਕਰੂੰਗਾ, ਜਿਵੇਂ ਅੱਜ ਮੈਂ ਪ੍ਰਾਈਸਿਸ ਦੱਸ ਰਿਹਾ, ਤਾਂ ਨੈਚੁਰਲ ਗੱਲ ਹੈ 10-1% ਤਾਂ ਇਨਕਰੀਜ਼ ਹੁੰਦਾ ਹੀ ਹੈ। ਕਈ ਲੋਕ ਕੀ ਕਹਿੰਦੇ ਨੇ ਕਿ ਸਾਨੂੰ ਦੀਵਾਲੀ ਦੇ ਕੋਲ ਆ ਕੇ ਵੀ ਉਹੀ ਪ੍ਰਾਈਸਿਸ ਮਿਲਣ, ਜਿਵੇਂ 65 ਦੱਸਿਆ, ਤਾਂ ਦੀਵਾਲੀ ਕੋਲ ਆ ਕੇ ਵੀ 65 ਮਿਲੇ, ਤਾਂ ਉਹ ਨਹੀਂ ਹੁੰਦਾ, ਕਿਸੇ ਵੀ ਕੰਮ 'ਚ ਨਹੀਂ ਹੁੰਦਾ, ਥੋੜ੍ਹਾ ਬਹੁਤ ਪ੍ਰਾਈਸ ਹਾਈਕ ਹੁੰਦਾ ਹੀ ਹੁੰਦਾ। ਤਾਂ 65 ਇੱਦਾਂ ਨਹੀਂ ਕਿ 100 ਪਹੁੰਚ ਜਾਏਗਾ, 65 ਦਾ ਮੈਕਸੀਮਮ 70 ਹੋ ਜਾਏਗਾ, ਉਸ ਤੋਂ ਜ਼ਿਆਦਾ ਨਹੀਂ ਹੋਏਗਾ ਸਾਈਜ਼ 'ਤੇ। ਸਪੈਸ਼ਲ ਤੋਂ ਬਾਅਦ ਆਉਂਦੇ ਜੀ ਡੀਲਕਸ ਸਾਈਜ਼, ਜਾਂ ਆਪਾਂ ਕਹਿ ਦਿੰਦੇ ਹਾਂ 70 cm ਸਾਈਜ਼, ਜੋ ਨੈਚੁਰਲ ਕੋਕ ਵਗੈਰਾ 'ਚ ਕਿਹਾ ਜਾਂਦਾ 45 cm ਜਾਂ 70 cm। ਅਤੇ ਉਹਦੇ ਵਿੱਚ ਫੈਂਸੀ ਚੱਕਰੀ ਆ ਜਾਂਦੀ ਹੈ, ਮਿਊਜ਼ੀਕਲ ਵੀਲ, ਡੋਲਰ ਵੀਲ, ਜਿਵੇਂ ਸਿਲਵਰ ਜੈਂਟ ਵੀਲ ਹੈ, 3 ਵਾਰ ਚੱਲਦੀ ਹੈ, ਇਹ 'ਚ 10 colors ਹੁੰਦੇ ਅਲੱਗ ਅਲੱਗ।
ਤੇ ਤਿੰਨ ਵਾਰ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਤੋਂ ਬਾਅਦ ਇੱਥੇ ਚੱਲੇਗੀ ਔਰ ਤੀਸਰੀ ਵਾਰ ਇੱਥੇ ਚੱਲੇਗੀ। ਉਸ ਤੋਂ ਬਾਅਦ ਆਪਾਂ ਆਉਂਦੇ ਹਾਂ ਸੁਪਰ ਡੀਲਕਸ 'ਤੇ। ਸੁਪਰ ਡੀਲਕਸ ਚੱਕਰੀ ਹੈ ਜੋ ਕੋਕ ਦੀ 70 cm ਉਹਦੇ ਹਿਸਾਬ ਨਾਲ ਬਣਾਈ ਹੋਈ ਹੈ। ਕਲੀਨਨੈਸ ਤੁਸੀਂ ਦੇਖ ਸਕਦੇ ਹੋ ਚੀਜ਼ ਦੀ। ਇਹ ਆਪਾਂ ਨੂੰ ਪੈਂਦੀ ਹੈ 125 rupees ਦੀ। ਜੇ ਆਪਾਂ ਦੇਖੀਏ 70 cm ਕੋਕ ਦੀ ਉਹ ਆਪਾਂ ਨੂੰ ਕਰੀਬ 170 ਦੀ ਪੈਂਦੀ ਹੈ, ਇਹ 125 rupees। ਅਤੇ ਹੁਣ ਆਪਾਂ ਆ ਜਾਂਦੇ ਹਾਂ ਡੀਲਕਸ ਸਾਈਜ਼ ਦੇ ਪ੍ਰਾਈਜ਼ਸ 'ਤੇ। ਇਹ ਆਪਾਂ ਨੂੰ ਪੈਂਦਾ 85 rupees ਜੋ ਸਭ ਤੋਂ ਲੋਐਸਟ ਪ੍ਰਾਈਜ਼ ਹੈ। ਕੁਆਲਿਟੀ ਵਾਈਜ਼ ਕੋਈ ਕੰਪਰੋਮਾਈਜ਼ ਨਹੀਂ ਹੈ, ਤੁਸੀਂ ਇਹਦੀ ਵੀ ਕਲੀਨਨੈਸ ਦੇਖ ਸਕਦੇ ਹੋ। ਪ੍ਰੋਪਰ ਚੱਲਣ ਵਾਲੀ ਚੀਜ਼ ਹੈ, ਪੂਰਾ ਮਸਾਲਾ ਇੱਦਾਂ ਨਹੀਂ ਕਿ ਬਿਲਕੁਲ ਹੀ ਰੱਦੀ ਵਾਲ ਹੈ। ਉਸ ਤੋਂ ਬਾਅਦ ਆਪਾਂ ਜਾਂਦੇ ਡੀਲਕਸ ਜੋਤੀ ਦੀ। ਇਹ ਆਪਾਂ ਨੂੰ ਪੈਂਦੀ ਹੈ 95 ਗਜਾ ਜੋਤੀ, ਇਹ ਵੀ 95 ਦੀ ਹੁੰਦੀ ਹੈ ਜੀ। ਇਹ ਸਨਸ਼ਾਈਨ ਵੀ ਆ ਜਾਂਦੀ ਹੈ। ਉਸ ਤੋਂ ਬਾਅਦ ਡੀਲਕਸ ਚੱਕਰੀ, ਇਹ ਵੀ ਇਹ 95 'ਚ ਹੈ। ਅਤੇ ਇਹ ਆ ਗਿਆ ਵੈਡੀਵਲ ਦੀ ਡੀਲਕਸ। ਇਹ ਥੋੜ੍ਹੀ ਜਿਹੀ ਕੋਸਟਲੀ ਹੁੰਦੀ ਹੈ ਕਿਉਂਕਿ ਇਹ ਹਰੇਕ ਚੱਕਰੀ ਅਲੱਗ ਅਲੱਗ ਕਲਰਸ ਹੁੰਦੇ ਹੈ। ਉਸ ਤੋਂ ਬਾਅਦ ਆਉਂਦੀ ਹੈ ਵੈਡੀਵਲ ਦੀ ਡੀਲਕਸ ਚੱਕਰੀ, ਜੋ ਆਪਾਂ ਨੂੰ ਪ੍ਰਾਈਸ ਪੈਂਦਾ 111 rupees। ਬਟ ਉਹ ਆਪਾਂ ਗਰੰਟੀਡ ਦਿੰਦੇ ਹਾਂ ਵੀ ਅਗਰ ਆਪਾਂ ਤੁਹਾਡੇ ਤੋਂ ਪ੍ਰਾਈਸ ਲੈ ਰਹੇ ਹਾਂ 111 rupees, ਤਾਂ ਉਹਦੀ ਆਪਾਂ ਗਰੰਟੀ ਦਿੰਦੇ ਕਿ ਚੱਲੇਗੀ ਵੀ ਔਰ ਤੁਹਾਨੂੰ ਸੈਟਿਸਫਾਈ ਵੀ ਕਰੇਗੀ, ਕਿਉਂਕਿ ਤਿਉਹਾਰ ਇੱਕ ਵਾਰ ਆਉਣਾ ਪੂਰੇ ਸਾਲ 'ਚ, ਅਤੇ ਆਪਾਂ ਇਸ ਚੀਜ਼ ਦੀ ਆਪਾਂ ਗਰੰਟੀ ਲੈਂਦੇ ਕਿ ਤੁਹਾਡਾ ਤਿਉਹਾਰ ਖਰਾਬ ਨਾ ਹੋਵੇ। ਉਸ ਤੋਂ ਬਾਅਦ ਆਉਂਦੀ ਹੈ ਰਤਨਾ ਕੰਪਨੀ ਦੀ। ਇਹਦੇ ਤੁਸੀਂ ਮਟੀਰੀਅਲ ਦੀ ਕਲੀਨਨੈਸ ਦੇਖ ਲਓ, ਮੇਡ ਸਟਾਈਲ ਦੇਖ ਲਓ, ਪ੍ਰੋਪਰ ਪਲਾਸਟਿਕ ਦਾ ਉਹ ਲੱਗਿਆ, ਸਪਿਨਰ ਲੱਗਿਆ ਥੱਲੇ। ਇਹ ਆਪਾਂ ਨੂੰ ਪੈਂਦੀ ਹੈ ਕਰੀਬ 110 rupees ਦੀ। ਉਸ ਤੋਂ ਬਾਅਦ ਆਉਂਦੀ ਹੈ ਜੀ ਮਿਊਜ਼ੀਕਲ ਵੀਲ, ਜਿਹਨੂੰ ਆਪਾਂ ਵਿਸਲਿੰਗ ਵੀਲ ਵੀ ਕਹਿ ਦਿੰਦੇ ਹਾਂ। ਇਹ ਸੀਟੀ ਮਾਰਦੀ ਹੈ ਚੱਲਦੇ ਹੋਏ, ਇਹ ਡੋਲਰ ਵੀਲ ਹੈ, ਜਦ ਇਹ ਸਪਿਨ ਕਰਦੀ ਹੈ ਤਾਂ ਡੋਲਰ ਸਾਈਨ ਬਣਦਾ। ਇਹ ਮੈਂ ਆਲਰੇਡੀ ਦੱਸ ਚੁੱਕਿਆ ਸਿਲਵਰ ਜੈਂਟ ਵੀਲ, ਇਹ 3 times ਚੱਲਦੀ ਹੈ। ਇਹ ਸੁਪਰ ਡੀਲਕਸ ਆ ਜਾਂਦੀ ਮਰਕਰੀ ਦੀ। ਇੱਕ ਆਪਣੇ ਕੋਲ ਇਸ ਟਾਈਮ ਸਪੈਸ਼ਲ ਆਈਟਮ ਆਈ ਹੈ, ਗਿਫਟ ਆਈਟਮ ਜੋਤੀ ਦੀ 2-in-1। ਇਹ 10 chakri ਔਰ 10 anar ਦਾ ਗਿਫਟ ਪੈਕ ਬਣਿਆ ਹੋਇਆ। ਇਹ ਆਪਾਂ ਨੂੰ ਪੈਂਦਾ ਕਰੀਬ 150 rupees ਦਾ। ਇਹਦੇ ਵਿੱਚ ਇੱਦਾਂ ਹੈ ਕਿ ਇਹ ਲਿਮਿਟਡ ਸਟੋਕ ਹੈ, ਅੱਜ ਨਹੀਂ ਤਾਂ ਇਹ ਖਤਮ ਹੋ ਜਾਏਗਾ। ਐਜ਼ ਤਾਂ ਰਿਕੁਐਸਟ ਹੈ, ਐਜ਼ ਸੂਨ ਐਜ਼ ਤੁਸੀਂ ਆ ਕੇ ਇਹ ਪਰਚੇਜ਼ ਕਰੋ। ਬਾਕੀ ਆਪਣੇ ਕੋਲ ਜਿੰਨੀ ਵੀ ਵਰਾਇਟੀ ਹੈ ਆਲ ਓਵਰ ਈਅਰ, ਆਲ ਦੀ ਆਪਣੇ ਕੋਲ ਆਲ ਓਵਰ ਈਅਰ ਪ੍ਰੈਜੈਂਟ ਹੈ। ਜਦ ਤੁਸੀਂ ਆਉਣਾ, ਸਾਡਾ ਸੀਜ਼ਨ ਸਟਾਰਟ ਹੁੰਦਾ ਜਨਵਰੀ ਤੋਂ। ਜਿਨ੍ਹਾਂ ਨੇ ਹੋਲਸੇਲ 'ਚ ਲੈਣਾ ਉਹ ਪ੍ਰੀ ਬੁੱਕ ਕਰ ਸਕਦੇ ਹੈ, ਐਡਵਾਂਸ ਬੁਕਿੰਗ ਵੀ ਦੇ ਸਕਦੇ ਹੈ। ਕੋਕ ਦੀ ਸਾਡੇ ਕੋਲ ਪ੍ਰੀ ਬੁਕਿੰਗ ਸ਼ੁਰੂ ਹੋ ਜਾਏਗੀ ਫੈਬਰਵਰੀ ਤੋਂ। ਆਪਣੇ ਕੋਲ ਡਾਇਰੈਕਟ ਪਰਚੇਜ਼ ਹੈ ਤਮਿਲਨਾਡੂ ਤੋਂ, ਐਸਾ ਕੋਈ ਦਿੱਕਤ ਨਹੀਂ ਹੈ ਕਿ ਤੁਹਾਨੂੰ ਪ੍ਰਾਈਸ ਹਾਈਕ ਹੋ ਜਾਏਗਾ ਕੁਛ ਹੋ ਜਾਏਗਾ। ਹਰੇਕ ਪ੍ਰਾਈਸ ਉਸ ਤਰ੍ਹਾਂ ਐਜ਼ ਇਟ ਇਜ਼ ਰਹੇਗਾ ਆਲ ਓਵਰ ਦੀ। ਕੋਕ ਦੇ ਉਹਦੇ ਪਰ ਤੁਸੀਂ ਕਿੰਨੇ ਪਰਸੈਂਟ ਦੇ ਮਾਰਜਿਨ? ਕੋਕ ਤੇ ਸਾਡੀ ਪਰਸੈਂਟੇਜ MRP ਤੇ ਨਹੀਂ ਹੁੰਦੀ, ਸਾਡਾ ਲਿਸਟ ਪ੍ਰਾਈਸ ਹੁੰਦਾ। ਜਿਵੇਂ ਪਰ ਅਗਰ MRP ਤੇ ਚੱਲੀਏ ਤਾਂ ਜਿਵੇਂ ਹੁਣ ਇਹਦਾ MRP ਹੈਗਾ 1100 rupees, ਜੇ ਮੈਂ ਤਾਂ 50% ਵੀ ਕਰ ਦੇਵਾਂ ਤਾਂ 550 ਬਣਦਾ। ਮੈਂ ਤੁਹਾਨੂੰ ਇਹ ਦੇ ਰਿਹਾ 95 rupees। ਤਾਂ ਇਹ ਅੱਜ ਕੱਲ੍ਹ ਦੀ ਦੁਕਾਨ ਦਾ ਜਿਹੜਾ ਟਰੈਂਡ ਬਣਿਆ ਹੈ ਕਿ MRP ਤੇ 50% ਔਫ ਦੇਣਾ, ਅਸੀਂ ਉਹ ਕੰਮ ਨਹੀਂ ਕਰਦੇ। ਅਸੀਂ ਤੁਹਾਨੂੰ ਲਿਸਟ ਪ੍ਰਾਈਜ਼ ਹੋਲਸੇਲ ਪ੍ਰਾਈਜ਼ ਅਤੇ ਕੋਕ ਵੀ ਦੇਵਾਂਗੇ, ਅਤੇ ਬਾਕੀ ਸਮਾਨ ਵੀ ਲਿਸਟ ਪ੍ਰਾਈਜ਼ 'ਤੇ ਮਿਲੇਗਾ। ਇਹ ਅਨਾਰ ਦੀ ਵਰਾਇਟੀ ਤੋਂ ਤੁਸੀਂ ਦੇਖ ਸਕਦੇ ਹੋ, ਇਹ ਟੇਬਲ 'ਤੇ ਇਸ ਟਾਈਮ 25 ਦਾ ਅਨਾਰ ਲੱਗਿਆ ਹੋਇਆ, 25 ਦਾ ਅਨਾਰ ਲੱਗਿਆ ਹੋਇਆ, ਰੇਂਜਿੰਗ ਫਰੋਮ ਸਮਾਲ, ਬਿਗ, ਸਪੈਸ਼ਲ, ਡੀਲਕਸ, ਅਸ਼ੋਕਾ, ਕਲਰ ਕੋਟੀ, ਹਰੇਕ ਤਰ੍ਹਾਂ ਦਾ ਅਨਾਰ ਲੱਗਿਆ। ਆਪਾਂ ਸ਼ੁਰੂਆਤ ਕਰਦੇ ਹਾਂ ਸਮਾਲ ਸਾਈਜ਼ ਤੋਂ। ਇਹ ਸਮਾਲ ਸਾਈਜ਼ ਆਉਂਦਾ ਸ਼ਿਵਾ ਕਾਸ਼ੀ ਮੇਡ ਅਨਾਰ ਹੈ, ਇਹ ਸ਼ੁਰੂ ਹੁੰਦਾ 32 rupees। ਉਸ ਤੋਂ ਬਾਅਦ ਮਰਕਰੀ ਦਾ ਆ ਜਾਂਦਾ 45। ਇਹ ਬਿੱਗ ਦੀ ਵਰਾਇਟੀ ਹੈ, ਬਿੱਗ ਇਨ ਦਾ ਸੈਂਸ ਇਹ ਸਮਾਲ ਤੋਂ ਇੱਕ ਸਾਈਜ਼ ਬੜਾ। ਇਹਦੇ ਵਿੱਚ ਆ ਜਾਂਦਾ 52, 52, ਇਹਦਾ ਆ ਜਾਂਦਾ 60 rupees। ਫਿਰ ਇਹ ਆ ਜਾਂਦੇ ਆ ਸਪੈਸ਼ਲ ਸਾਈਜ਼ ਅਨਾਰ, ਇੱਥੋਂ ਦੇ ਇਹ ਜੈ ਜਵਾਨ, ਇਹ ਮਾਡਰਨ ਦਾ ਹੈ, ਦਿਵਿਆ ਦਾ ਹੈ, ਮਰਕਰੀ ਦਾ ਹੈ। ਇਹਦੇ ਵਿੱਚ ਆਪਣੇ ਆਪਾਂ ਵੈਡੀਵਲ, ਸਨਸ਼ਾਈਨ, ਹਰੇਕ ਕੰਪਨੀ ਦਾ ਮਿਲ ਜਾਏਗਾ। ਅਤੇ ਇਹਦੇ ਵਿੱਚ ਹੁਣ ਜਿਵੇਂ ਸਪੈਸ਼ਲ ਸਾਈਜ਼ ਹੈ, ਇਹ ਆਪਣੇ ਕੋਲ ਸ਼ੁਰੂ ਹੋ ਜਾਂਦਾ 65 ਤੋਂ ਲੈ ਕੇ 85 rupees ਤੱਕ। ਉਸ ਤੋਂ ਬਾਅਦ ਆ ਜਾਂਦਾ ਜੀ ਅਸ਼ੋਕਾ, ਇਹ ਦੇਖੋ 5 ਦੇ ਹੈ, ਮਰਕਰੀ ਦਾ ਹੈ, ਸਨਸ਼ਾਈਨ, ਵੈਡੀਵਲ, JBM, ਅਤੇ ਇਹ ਸ਼ਿਵਾ ਕਾਸੀ ਮੇਡ ਆ ਜਾਂਦਾ ਚੀਪ ਕੁਆਲਿਟੀ 'ਚ। ਕੁਆਲਿਟੀ ਵੀ ਆਪਾਂ ਚੀਪ ਰੇਟ ਕਹਿ ਸਕਦੇ ਹਾਂ, ਪਰ ਕੁਆਲਿਟੀ ਵਾਈਜ਼ ਬੈਸਟ ਹੋਏਗਾ। ਇਹਦਾ ਪ੍ਰਾਈਸ ਹੋਏਗਾ 85, ਇਹਦਾ ਆ ਜਾਏਗਾ 95। ਉਸ ਤੋਂ ਬਾਅਦ ਇਹ ਆ ਜਾਏਗਾ 105, ਇਸ ਤਰ੍ਹਾਂ ਇਹ 115 ਵੀ ਆ ਜਾਣਾ। ਉਸ ਤੋਂ ਬਾਅਦ ਵਰਾਇਟੀ ਆ ਜਾਂਦੀ ਹੈ ਜੀ ਡੀਲਕਸ, ਇਹਦੇ ਵਿੱਚ ਸਟਾਰਟਿੰਗ ਫਰੋਮ 85 to 95। ਇਹ 5 piece ਆ ਜਾਂਦੇ ਜਿਨ੍ਹਾਂ 'ਚ 5 piece ਅਨਾਰ ਹੁੰਦੇ। ਇਹਨਾਂ ਦਾ ਸਾਈਜ਼ ਦੇਖ ਸਕਦੇ ਹੋ, ਸਾਈਜ਼ ਕਾਫੀ ਬੜਾ ਹੁੰਦਾ ਅਤੇ ਚੱਲਣ ਦੀ ਗਰੰਟੀ ਹੁੰਦੀ ਇਹਨਾਂ ਦੀ 5 piece ਵਾਲੇ ਦੀ। 5 colors ਅਤੇ 5 ਅਲੱਗ ਅਲੱਗ ਹੁੰਦੇ। ਇਹ ਸਟਾਰਟ ਹੁੰਦੇ ਆ ਆਪਣੇ ਕੋਲ 85 ਤੋਂ ਲੈ ਕੇ 125 rupees ਤੱਕ। ਇਹ ਆ ਜਾਂਦੇ ਕਲਰ ਕੋਟੀ ਰੰਗੀਲਾ, ਹੁਣ ਇਹ ਮਰਕਰੀ ਕੰਪਨੀ ਦਾ ਕਲਰ ਕੋਟੀ ਜੈਂਟ ਹੈ। ਤੁਸੀਂ ਪੂਰੀ ਮਾਰਕੀਟ ਟਰਾਈ ਕਰ ਸਕਦੇ ਹੋ, ਤੁਹਾਨੂੰ ਇਹ ਦੱਸਣਗੇ ਲੋਕ 250 rupees ਦਾ, ਬਟ ਇਹਦਾ ਐਕਚੁਅਲ ਪ੍ਰਾਈਜ਼ ਹੈ ਜੋ 180 rupees ਹੈ।
ਆਪਾਂ ਕੋਈ ਤੁਹਾਡੇ ਤੋਂ ਓਵਰ ਪ੍ਰਾਈਸ ਨਹੀਂ ਕਰਨਾ ਜਾਂ ਐੱਮ ਆਰ ਪੀ 'ਤੇ ਨਹੀਂ ਲੈਣਾ ਇਹਦਾ ਵੀ ਐੱਮ ਆਰ ਪੀ ਤੁਸੀਂ ਦੇਖ ਸਕਦੇ ਹੋ 1350 ਰੁਪੀਸ ਹੈ ਬਟ ਇਹ ਅਸੀਂ ਤੁਹਾਨੂੰ ਦੇਣਗੇ 180 ਰੁਪੀਸ 'ਚ ਇਸ ਤੋਂ ਬਾਅਦ ਆਪਾਂ ਦਿਖਾ ਰਹੇ ਹਾਂ ਕਿ ਜੋ ਅਨਾਰ ਸਾਡੇ ਆਪਣੇ ਮੈਨੂਫੈਕਚਰ ਹੁੰਦੇ ਸਾਡੇ ਕਾਫੀ ਤਰ੍ਹਾਂ ਦੇ ਅਨਾਰ ਆਪਣੇ ਵੀ ਬਣਦੇ ਜੋ ਕਿ ਮੈਂ ਤੁਹਾਨੂੰ ਹੁਣ ਦਿਖਾਉਣ ਲੱਗਿਆ ਸਟਾਰਟ ਕਰਦੇ ਜੋ ਅਨਾਰ ਸਾਡੇ ਆਪਣੇ ਮੈਨੂਫੈਕਚਰ ਹੁੰਦੇ ਉਹਨਾਂ ਦਾ ਨਾਮ ਹੈਗਾ ਸ਼ਾਈਨ ਇੰਡੀਆ ਦੇ ਨਾਮ ਤੋਂ ਇਹ ਆਉਂਦਾ ਜਾਇੰਟ ਸਾਈਜ਼ ਅਨਾਰ ਹੈ ਇਹਦੇ 5 ਰੰਗ ਹੋਊਗੇ 5 ਅਲੱਗ ਅਲੱਗ ਅਤੇ ਇਹਦਾ ਪ੍ਰਾਈਸ ਮੈਂ ਕਹੂੰਗਾ ਵੀ ਅੰਕਲ ਗੈਸ ਕਰਕੇ ਦੱਸਣ ਵੀ ਇਹਦਾ ਪ੍ਰਾਈਸ ਕਿੰਨਾ ਹੋਏਗਾ ਇਹਦਾ ਪ੍ਰਾਈਸ ਹੈਗਾ 55 ਰੁਪੀਸ ਜੋ ਮਾਰਕੀਟ ਪ੍ਰਾਈਸ ਅੰਕਲ ਨੇ ਉਹ ਦੱਸਿਆ ਕਿ 100 ਰੁਪਏ 'ਚ ਵੇਚਦੇ ਆ ਬਟ ਆਪਾਂ ਇਹ ਵੇਚੂਗੇ ਸਿਰਫ 55 ਰੁਪੀਸ 'ਚ ਉਸ ਤੋਂ ਬਾਅਦ ਆਉਂਦਾ ਜੀ ਡੀਲਕਸ ਇਹ ਵੀ ਅਲੱਗ ਅਲੱਗ ਕਲਰਸ 'ਚ ਹੈ ਇਹ ਆ ਜਾਂਦਾ ਰੰਗੀਲਾ ਜੋ ਰੰਗੀਲਾ ਮੇਨਲੀ ਪੂਰੀ ਮਾਰਕੀਟ 'ਚ ਰੰਗੀਲਾ ਸਾਈਜ਼ ਜੋ ਵੇਚਿਆ ਜਾਂਦਾ ਉਹ ਵੇਚਿਆ ਜਾਂਦਾ ਕਰੀਬ 120 ਤੋਂ ਲੈ ਕੇ 180 ਰੁਪੀਸ ਦੇ ਵਿੱਚ ਵਿੱਚ ਬਟ ਆਪਾਂ ਜੋ ਇਹਦਾ ਰੇਟ ਰੱਖਿਆ ਹੋਇਆ ਉਹ ਹੈਗਾ 100 ਐਂਡ 120 ਉਹ 120 ਵੀ ਇਸ ਲਈ ਹੈ ਕਿ ਉਹ ਸਪੈਸ਼ਲ ਕਲਰ ਡੋਮੀਨੇਟਿੰਗ ਹੈ ਇਹ ਗ੍ਰੀਨ ਕਲਰ 'ਚ ਚੱਲਦਾ ਇਸ ਕਰਕੇ ਇਹਦਾ 120 ਪ੍ਰਾਈਜ਼ ਹੈ ਇਸ ਤੋਂ ਬਾਅਦ ਆਪਣਾ 5 ਪੀਸ 'ਤੇ ਇਹ 5 ਪੀਸ ਗ੍ਰੀਨ ਕਲਰ ਅਨਾਰ ਹੈ ਇਹਦਾ ਪ੍ਰਾਈਜ਼ ਆਪਾਂ ਰੱਖਿਆ ਹੈਗਾ 120 ਰੁਪੀਸ ਬਟ ਭਈਆ ਕਰਕੇ ਵੀਡੀਓ ਦੀ ਜੋ ਪ੍ਰੈਫਰੈਂਸ ਦੇ ਕੇ ਆਏਗਾ ਉਹਦੇ ਲਈ 100 ਰੁਪੀਸ ਪ੍ਰਾਈਸ ਲੱਗੇਗਾ ਉਸ ਤੋਂ ਬਾਅਦ ਹੁੰਦਾ ਜੀ ਡੀਲਕਸ ਸਾਈਜ਼ ਜੋ ਸਾਡਾ ਸਭ ਤੋਂ ਲਾਰਜ ਸਾਈਜ਼ ਹੈ ਅਨਾਰ ਦਾ ਇਹ ਵੀ ਤੁਸੀਂ ਕਲੀਨਲੀਨੈਸ ਦੇਖ ਸਕਦੇ ਹੋ ਅਨਾਰ ਦੀ ਅਤੇ ਮੈਂ ਭਈਆ ਨੂੰ ਕਹੂੰਗਾ ਵੀ ਚੱਕ ਕੇ ਇਹਦਾ ਵੇਟ ਵੀ ਦੇਖਣ ਵੀ ਕਿੰਨਾ ਅੱਛਾ ਵੇਟ ਹੈ ਇਹਦਾ ਅਤੇ ਪੂਰਾ ਬੋਕਸ ਦਿਖਾਉਣੇ ਅਤੇ ਬੋਕਸ ਦੀ ਜੋ ਕਵਰਿੰਗ ਹੈ ਜਾਂ ਜੋ ਇਹਦੀ ਕਵਰਿੰਗ ਹੈ ਔਰ ਇਹਦੀ ਕੁਆਲਿਟੀ ਹੈ ਉਹ ਸਾਰੀ ਸਾਨੂੰ ਟੋਪ ਨੋਚ ਮਿਲੇਗੀ ਅਤੇ 1 ਮਿਲੇਗੀ ਇਹਦਾ ਪ੍ਰਾਈਜ਼ ਵੀ ਤੁਸੀਂ ਗੈਸ ਕਰੋ ਵੀ ਕਿੰਨਾ ਹੋਏਗਾ ਮਾਰਕੀਟ ਪ੍ਰਾਈਸ 250 ਇਹਦਾ ਪ੍ਰਾਈਸ ਹੈਗਾ ਸਿਰਫ 180 ਰੁਪੀਸ ਅਤੇ ਅਗਰ ਪ੍ਰੈਫਰੈਂਸ ਜਾਂ ਭਈਆ ਦਾ ਕੋਈ ਨਾਮ ਲੈ ਕੇ ਆਉਂਦਾ ਤਾਂ ਉਹਨੂੰ ਇਹ ਲੱਗੇਗਾ ਸਿਰਫ 150 ਰੁਪੀਸ ਦਾ ਅਤੇ ਮੇਰੀ ਗਰੰਟੀ ਹੈ ਕਿ ਤੁਹਾਨੂੰ ਇਹਨਾਂ ਜੋ ਸਾਡੇ ਆਪਣੇ ਬਣੇ ਹੋਏ ਨਾਰਾਜ਼ ਹੈ ਕੋਈ ਕੰਪਲੇਂਟ ਨਹੀਂ ਹੈਗੀ ਰਾਧਰ ਮੈਂ ਇੱਦਾਂ ਨਹੀਂ ਕਹੂੰਗਾ ਕਿ ਬਾਕੀਆਂ 'ਚ ਆਊਗੀ ਬਾਕੀਆਂ 'ਚ ਵੀ ਕੋਈ ਕੰਪਲੇਂਟ ਨਹੀਂ ਹੈ ਅਤੇ ਸਾਡੇ ਬਣੇ ਸਪੈਸ਼ਲੀ ਕੋਈ ਕੰਪਲੇਂਟ ਨਹੀਂ ਹੋਊਗੀ ਇਤਨਾ ਹੀ ਪਾਰਟ 2 ਜਲਦੀ ਹੀ ਆਏਗਾ ਹਮਾਰੇ ਚੈਨਲ ਪਰ ਟਿਊਨ ਰਹੇ ਔਰ ਲੇਟੈਸਟ ਵੀਡੀਓ ਕੇ ਲੀਏ ਹਮਾਰੇ ਚੈਨਲ ਕੋ ਸਬਸਕ੍ਰਾਈਬ ਕਰੇਂ ਔਰ ਦੂਸਰੋ ਕੋ ਵੀ ਸ਼ੇਅਰ ਕਰੇਂ ਥੈਂਕ ਯੂ